अपन चाल दे पे माशाल्लाह सीधे सीधे लाहौर रस्ते तो जो कोई पहुंचे सब मांगा मंडी ते मेरा ख्याल है गाड़ी का हो गया टायर पंचर। तुहानू कोई भी टेंशन होवे ना मैनू नहीं दसनी। सामने वाला जड़ा है ना स्टेटस है सामने फ्लाइटें खड़ी हुई यानी एक लग गया बड़ा जहाज एक सामने खड़ा होया वे एक इधर आ गया वो जा हुन सामने चेक करो हुन साफ क्लियर नजर आ रही लाहौर का शहर है अभी बाबा आप जिते आए खड़े हैं इतने तुम पता है कि शादी है ना शादी वास्ते तो खरीदारी करा तो या लाँगे हार हूर वगैरह जो खाने वास्ते क्योंकि अब जो शाम को पैंती है बाकी असं अज रात इंशाला लाहौर एयरपोर्ट से भी जाना बड़ा रश है यार इतने बहुत रश है माले वाली दुकान से पसंद करते पे कि जेडे आ लगे पे इधर साइड वाले यार हां एक लाके मैं विखाया ना असी दो पसंद किए ने इधर भैया कह रही जे असी पसंद किए आ दो ही किए ना पसंद कितने पैसे लाने हैं 500 ला दे एक तो 500 रुपया ला दे याद होना कि असं कपड़े के स्टार्ट लैने सन उत अपने शहर खिचे वाले तो गए सन ले लेकिन सू अवलर सॉरी नहीं सन मिले खिचे वाले फिर मैं वैसे नहीं सर लैके आया हम आए खड़े इस दुकान से इतों वेखते हैं स्टड भैया गया आंदा वे स्टड इतों चैक करने तो जम्मन वास्ते भेजने ना रात में सऊदी इस वजह तो अज इतों चैक करने के पसंद आते नहीं आते विखा दो असी ना एक चिट्टे दे नाल मैच करना तो एक आसमानी रंग दे नाल मैच करना ये मतलब ये हर नाल मैच हो जाते हैं या मतलब आप अपनी पसंद होंगी पसंद कर लो तो मैच कंट्रास्ट ही होंगे तीन भी चिट्टे तो चिट्टे ही लाने ने चिट्टे तो और लाओगे तो दिसन गए नहीं तो चिट्टे कितने दिसने नहीं चिट्टे तो काला ला दे आज अंदर आज पसंद कर लिए ना फिर खाने के पसंद अल्लाह ने उसको जिंदा किया और पूछा तूने ये काम किस वजह से किया तूने ये काम क्यों किया है कि मेरी लाश को जला देना हवा में उड़ा देना रात को और समुद्र में बहा देना ये काम तूने क्यों किया अब उसने जवाब दिया ए मालिक ओ खुदा मैं बड़ा गुनाहगार था मैं बड़ा गुनाहगार था सोचा कि किस मुंह किस यानी किस मुंह से तेरी बात का मैं हाथ करूंगा मैं इतना गुनाहगार हूं इतना बड़ा गुनाहगार हूं कि मैं तेरी बात का के इस तो अलावा चार ने हां हां एक आज जरा हुन पाया दो चले दे दो जेड़े दो लठे निकले ओ लठे वाले ने झटका भी नहीं सहना ओ तो दाग लगे नहीं लाने पढ़ के निकले हैं बाहर आ गए इस माहौल में विजिट करने वास्ते बाहर निकले हैं आ एक मेरा चाचू भी आया बैठा ये मतलब उरले चाकरी में अक्सर आंदा रहना 79 चो उतों आया इधर का माहौल चेक करो तुम नैद शहर इतने अक्सर मैं आता रहना हूँ इस गन्ने इस ट्राले तो लिया गन्ना वो चूपते पे नाल एक मामे का मुंडा वे फिर तुरने इतने शाम होंगी पी है फिर जाना रात में लाहौर एयरपोर्ट पर एयरपोर्ट का विजिट करावे तो इंशाला अगर मेहंदी से भी थोड़ा बहुत मतलब बनया ना हिसाब कर दिया अज इंशाला जरूर जरूर भावें रात क्यों ना हो गया अभी तुम जरा दुले का घर भी विखा के जाना लाइटिंग शाइटिंग अजय की वही विखाने पहली बार जाते पे हूँ फेरा तुरा करने वास्ते आए सन तो हूँ वापसी से जरा चलते पे घर घर चल के तुम माहौल विखाने शादी की लाइटिंग शाइटिंग हुई पई है बाकी फिर जाना एयरपोर्ट से एयरपोर्ट फिर फरा के पहुंचे हम तुम दूल्हे पता घर पाई है चेक करो हाँ जरा लाइटिंग शाइटिंग की पई है इस साइड में घूम के जरा इधर घूम
ਮਾਹੌਲ ਕਿਵੇਂ ਲੱਗਿਆ ਤੁਹਾਨੂੰ ਦੱਸਿਆ ਜੀ? ਇੱਕ ਘਰ ਹੈ ਮਾਮੂ ਦਾ ਵੇ, ਇੱਕ ਉਹ ਜਿੱਥੇ ਬਲਬ ਬਲਦਾ ਵੇ ਭਰਾ ਉਹਦੀ ਵੀ ਕੋਠੀ ਉਸ ਸਾਈਡ 'ਤੇ। ਇਹਨਾਂ ਵੀ ਮਤਲਬ ਲਾਈਟਿੰਗ ਸ਼ਾਈਟਿੰਗ ਸਟਾਰਟ ਹੋ ਗਈ ਹੁਣ, VIP ਨਜ਼ਾਰਾ ਬਣ ਗਿਆ ਵੇ। ਦੱਸਿਆ ਜੀ ਤੁਹਾਨੂੰ ਕਿਵੇਂ ਲੱਗਿਆ? ਨਾਈਟ ਟਾਈਮ ਇਸ ਤੋਂ ਦਿਖਾਇਆ ਲਾਈਟਿੰਗ ਸ਼ਾਈਟਿੰਗ ਜਿਹੜੀ ਤੁਹਾਨੂੰ ਜਿਹੜੀ ਹੈ ਨਾ VIP ਲੱਗੇਗੀ। ਅਗਰ ਇੱਥੋਂ ਖੜ੍ਹੇ ਹੋ ਕੇ ਦੇਖੀਏ ਨਾ ਇਸ ਸਾਈਡ ਤੋਂ, ਹੁਣ ਚੈੱਕ ਕਰੋ। ਬਸ ਇਸ ਤੋਂ ਬਾਅਦ ਹੁਣ ਜਿਹੜਾ ਨਾ ਅੱਜ ਮਹਿੰਦੀ ਹੈ ਨਾ, ਅਤੇ ਅੱਜ ਹੋ ਗਈ ਇਸ ਗਾਉਂ ਦੇ ਵਿੱਚ ਪੌਤ ਗਈ, ਇਸ ਵਜ੍ਹਾ ਤੋਂ ਜ਼ਿਆਦਾ ਕੋਈ ਨਹੀਂ। ਐਡਾ ਸਿਸਟਮ ਹੋਣਾ, ਲੇਕਿਨ ਅਸੀਂ ਤਾਂ ਚੱਲ ਜਾਣਾ ਵੇ ਏਅਰਪੋਰਟ 'ਤੇ, ਬਾਕੀ ਐਡਾ ਐਡਾ ਜਸ਼ਨ ਵਗੈਰਾ ਕੋਈ ਨਹੀਂ ਹੈਗਾ। ਪੌਤ ਗਈ ਹੋ ਗਈ ਨਾਲ ਇੱਧਰ ਹਮਸਾਇਕ ਘਰ ਦੇ ਵਿੱਚ। ਮਾਸ਼ਾਅੱਲਾ ਇੱਥੋਂ ਆਪਣਾ ਇਹਨਾਂ ਪਿੰਡ ਤੋਂ ਰਵਾਨਾ ਹੋ ਗਏ, ਹੁਣ ਚੱਲਦੇ ਪਏ ਮਾਸ਼ਾਅੱਲਾ ਸਿੱਧੇ ਸਿੱਧੇ ਲਾਹੌਰ ਰਸਤੇ ਦਾ ਜੋ ਹੋਇਆ ਆਪਾਂ ਦੋਸਤਾਂ ਨਾਲ ਸ਼ੇਅਰ ਕਰਾਂਗੇ। ਪਿੱਛੇ ਸਾਰ ਦੋਸਤ ਨੇ ਤਕਰੀਬਨ ਅਸੀਂ ਹੈਗੇ ਹਾਂ ਸੱਤ ਜਣੇ ਹਾਂ ਤਕਰੀਬਨ ਅਸੀਂ। ਦੇਖੋ ਹੁਣ ਅਗਾਂਹ ਜਾ ਕੇ ਲੱਗੇ ਜਾ ਸਾਹਿਬ ਅੰਦਰ ਕਿੰਨੇ ਜਾਂਦੇ ਅਤੇ ਬਾਹਰ ਕਿੰਨੇ ਰਹਿੰਦੇ ਨੇ। ਇੱਕ ਬੰਦੇ ਨੂੰ ਛੋੜਨ ਵਾਸਤੇ ਸਾਰੇ ਮਹਿੰਦੀ ਕੈਂਸਲ ਕਰਕੇ 4-5 ਜਣੇ ਨੇ ਜਿਹੜੇ ਨਾਲ ਜਾ ਰਹੇ। ਮੈਂ ਕਹਿ ਕਰੇ ਤੁਸੀਂ ਦੁਆ ਕਰੇ ਖੈਜਰਾਮ ਦੀ ਪਹੁੰਚ ਗਈ ਔਰ ਖੈਜਰਾਮ ਦੀ ਵਾਪਸ ਆਈਏ। ਚੱਲਦੇ ਪਏ ਹਾਂ ਰਵਾਨਾ ਆਪਣੇ ਸਫ਼ਰ 'ਤੇ। ਟਾਈਮ ਹੋ ਗਿਆ 8:25। ਪਹੁੰਚਿਆ ਰਸਤੇ ਵਿੱਚ ਸ਼ਹਿਰ ਬਾਈਪਾਸ ਵੀ ਬਣਾ ਤੇ ਇੱਥੇ ਮਾਸ਼ਾਅੱਲਾ ਸ਼ਹਿਰ ਦੇ ਵਿੱਚ। ਹੁਣ ਇੱਥੋਂ ਅਸੀਂ ਲੈਣੇ ਨੇ ਸਿਗਰਟ, ਮਾਮੂ ਨੇ ਨਾਲ ਲੈ ਕੇ ਜਾਣੇ ਨੇ ਇਸ ਦੁਕਾਨ ਤੋਂ, ਅਤੇ ਹੁਣ ਚੱਲਦੇ ਪਏ ਹਾਂ। ਗੱਡੀ ਸਾਡੀ ਮਾਸ਼ਾਅੱਲਾ ਖੜ੍ਹੀ ਹੈ, ਇਹ ਸਾਡਾ ਜਿਹੜਾ ਨਾ ਬਾਈਪਾਸ ਤੋਂ ਹੁਣ ਅਸੀਂ ਰਵਾਨਾ ਹੁੰਦੇ ਪਏ ਹਾਂ। ਸ਼ਹਿਰ ਇਨਸ਼ਾਅੱਲਾ ਅਸੀਂ ਲਾਹੌਰ ਦੇ ਲਾਹੌਰ ਏਅਰਪੋਰਟ ਦਾ ਨਾ ਤੁਹਾਨੂੰ ਇਨਸ਼ਾਅੱਲਾ ਵਿਜ਼ਿਟ ਕਰਾਵਾਂਗੇ। ਮੇਰਾ ਗਲਾ ਸੁਣ ਹੋ ਗਿਆ ਖਰਾਬ, ਤੁਹਾਨੂੰ ਪਤਾ ਸ਼ਾਦੀ 'ਤੇ ਨਾ ਕੋਈ ਠੰਡੀ ਕੋਈ ਮਿੱਠੀ ਕੋਈ ਲੂਣੀ ਸਾਰਾ ਰਲਿਆ ਮਿਲਿਆ ਰਹਿੰਦਾ। ਇਸ ਵਜ੍ਹਾ ਤੋਂ ਜੁੜੇ ਰਹੀ ਵੀਡੀਓ ਦੇ ਨਾਲ ਨਾਲ। ਇੱਥੇ ਵੀ ਮੇਰੇ ਖਿਆਲ ਹੁੰਦਾ ਕੋਈ ਸ਼ਾਦੀ ਦਾ ਮਾਹੌਲ। ਸਿਗਰਟ ਅਸਾਂ ਲੈ ਲਏ ਨੇ ਜਿਹੜੇ ਲਾਣੇ ਸਨ, ਬਕਾਇਆ ਲੈਣਾ ਦੇ ਦੇ। ਤਿੰਨ ਟੁਕੜੇ ਨੇ ਅਸਲ ਹੈ ਨਾ। ਚਲੋ ਜੀ ਬਕਾਇਆ ਲਿਆ ਲਿਆ ਅਸਾਂ ਪਕੜ ਯਾਰ। ਚਲੋ ਪਹੁੰਚੇ ਪੱਤੋ ਕੇ ਟੋਲ ਪਲਾਜ਼ਾ, ਇੱਥੇ ਬਸ ਇੰਟਰ ਪਹਿਲੀ ਵਾਰ ਤਕਰੀਬਨ ਪਹੁੰਚੇ ਸਾਂ ਮੰਗਾ ਮੰਡੀ, ਅਤੇ ਮੇਰਾ ਖਿਆਲ ਹੁੰਦਾ ਗੱਡੀ ਦਾ ਹੋ ਗਿਆ ਟਾਇਰ ਪੈਂਚਰ, ਹੁਣ ਟਾਇਰ ਜਿਹੜਾ ਸਟੱਪਣੀ ਚੇਂਜ ਹੁੰਦੀ ਹੈ ਕਰਨੇ ਪਏ ਆ, ਇਹ ਕਢਾਈ ਲਿਆ ਕੇ ਉਸ ਸਟੱਪਣੀ ਉੱਧਰ ਵਿੱਚ ਪਈ ਹੋਣੀ, ਉਹ ਕੱਢ ਕੇ ਤਾਂ ਲਾਉਂਦਾ ਪਿਆ ਡਰਾਈਵਰ ਸਾਹਿਬ ਨੂੰ ਚੇਂਜ ਕਰੇਗਾ ਹੁਣ, ਤਾਂ ਫਿਰ ਜਾ ਕੇ ਲਾਉਣ ਲੱਗਿਆ ਆਹ ਲਾ ਦਿੱਤੀ ਅਤੇ ਹੁਣ ਸਟੱਪਣੀ ਲਾਉਣ ਲੱਗਿਆ। ਲਾਓ ਬੋਸ ਮਿੰਟ ਲਾਓ ਮਿੰਟ, ਮੈਂ ਤਾਂ ਮਾਰਾ ਤੁਸੀਂ ਅੱਜ ਡਿੱਗੇ ਸ਼ਾ ਬੋਸ ਏ ਕੀ ਹੋਇਆ? ਮੈਂ ਕਿਹਾ ਡਿੱਗੇ ਸ਼ਾ ਬੋਸ ਏ ਕਿਹੜਾ? ਸਾਰੇ ਹੀ ਬੋਸ ਨੇ ਆਪਣੇ ਵਾਸਤੇ ਬੰਦਿਆਂ ਦਾ। ਤੁਹਾਨੂੰ ਯਾਰ ਹੁਣੇ ਕਰਾਵਾਂ ਮੈਂ ਤੁਹਾਨੂੰ ਵੀ ਕਿਹੜੇ ਕਿਹੜੇ ਆਏ ਆ। ਇਹ ਮੇਰੇ ਨਾਲ ਜਿਹੜਾ ਚਾਚਾ ਸੀ ਉਹ ਸੀ, ਇਹ ਮਾਸੜ ਜਿੰਨਾ ਜਾਣਾ ਪਰਾਂ ਭੱਜਾ ਜਾਂਦਾ। ਇੱਕ ਵੀ ਮਾਮੇ ਦਾ ਮੁੰਡਾ ਵੇ ਜਿਹੜਾ ਬੈਠਾ ਵੀ ਮਾਮੇ ਦਾ ਮੁੰਡਾ ਵੇ ਜਿਹੜਾ ਇਹ ਬੈਠਾ, ਤਿੰਨੇ ਭਰਾ ਹੀ ਨੇ ਉਹ ਸਾਡੇ ਡਰਾਈਵਰ ਸਾਹਿਬ। ਤਕਰੀਬਨ ਅਸੀਂ 7 ਬੰਦੇ ਹਾਂ ਜਿਹੜੇ ਇਸ ਟਾਈਮ ਇੱਕ ਬੰਦੇ ਨੂੰ ਤੋਰਨ ਵਾਸਤੇ ਜਾ ਰਹੇ ਹਾਂ। ਫਾਈਨਲੀ ਸਾਡਾ ਇਹ ਕੰਮ ਜਿਹੜਾ ਕਲੀਅਰ ਹੋਇਆ, ਤੁਹਾਨੂੰ ਲੱਗ ਪਈ ਆ ਵਾਮ ਫਿਰ ਬਣ। ਚਲੋ ਜੀ ਚਲੋ ਹਿੰਮਤ ਮਾਰ ਲਓ, ਹਿੰਮਤ ਵਿੱਚ ਹੋ ਸਾਰੇ ਆਪਣਾ ਟਾਇਰ ਸੰਭਾਲਦਾ ਪਿਆ। ਚਲੋ ਜੀ ਅਸਾਂ ਵੀ ਬੜੀ ਸੋਹਣੀਆਂ ਸਾਰਾ
माशाल्लाह मांगे चार पहुंच गए, काफ़ी जिंदगी का हिस्सा मांगे गुजार रहा है। अब बड़ी देर में इतने फैक्ट्री काम कर रहा है, मेरा एक सुपरवाइजर यार है, अक्सर वो भी इतना ही हो That digital would have such an impact on city produced. पहुंचे पेट्रोल पंप, इतना लग गया तेल पंप, पीछे पहुंचा पर ड्राइवर चला गया, उतर के पाएगा हम तेल, ऐसे बैठे हैं फिर इंतजार करते पे। तानू कोई भी टेंशन हो बे ना, मेरे नहीं दसनी, सही है ना? ਸਾਡਾ ਅਮਲਾ ਸਾਰਾ ਪਿਛਲੀ ਸਾਈਡ 'ਤੇ, ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਬਣ ਸਕਦੀ ਹੈ ਨਾ? ਮੈਨੂੰ ਨਹੀਂ ਦੱਸਣੀ ਹੈਗੀ, ਹੈਂ ਬਸ ਮੈਨੂੰ ਇਹ ਬੜੀ ਖੁਸ਼ੀ ਦੀ ਗੱਲ, ਕਿਹੜਾ ਮੇਰਾ ਮੋਬਾਈਲ ਚਾਰਜ ਹੋ ਗਿਆ। ਪਹਿਲੀ ਵਾਰ ਪਹੁੰਚ ਆਇਆ, ਤਕਰੀਬਨ 11 ਦਾ ਟਾਈਮ ਹੋ ਗਿਆ, ਤੁਸੀਂ ਪਹੁੰਚੇ ਏਅਰਪੋਰਟ 'ਤੇ, ਬਸ ਹੁਣ ਏਅਰਪੋਰਟ ਤੋਂ ਐਂਟਰੀ ਕਰਨੇ ਪਏ ਹਾਂ, ਲਾਹੌਰ ਇਸਲਾਮਾਬਾਦ ਲਾਹੌਰ ਏਅਰਪੋਰਟ। ਦੇਖੋ ਹੁਣ ਸਾਡੇ ਨਾਲ ਦੇ ਸਾਥੀ ਜ਼ਿਆਦਾ ਨੇ, ਸਾਨੂੰ ਕਹਿੰਦੇ ਗੁਜ਼ਰਨ ਦਿੰਦੇ ਨੇ, ਕਿੰਨੇ ਗੁਜ਼ਰਨ ਦਿੰਦੇ, ਵੇਖਦੇ ਹਾਂ ਲਾਨੇ ਇੱਕ ਹਿਸਾਬ। ਬਸ ਪਹੁੰਚੇ ਕਹਿੰਦੇ ਸਾਹਮਣੇ ਗੇਟ ਜਿਹੜਾ ਨਜ਼ਰ ਆ ਰਿਹਾ, ਬਸ ਹੁਣ ਖੁਸ਼ ਹੋ ਗਏ ਜੇ ਨਾ, ਇੱਕ ਬੜਾ ਉਸਤਾਦ ਨੇ VIP ਨੰਬਰ ਰੱਖੀ ਰੱਖਿਆ ਤੁਹਾਡੇ ਵਾਸਤੇ, ਕਿੰਨੀ ਦੇਰ ਸੰਭਾਲੀ ਰੱਖਿਆ। ਮਾਸ਼ਾਅੱਲਾ ਸਾਰੇ ਹੋ ਗਏ ਆ ਗਏ, ਕੋਈ ਵੀ ਨਹੀਂ ਉਤਰਾ ਉਸਤਾਦ ਨੇ, ਕੋਈ ਹੈ ਸੀ ਤਾਂ ਭਾਈ ਵੱਡਾ, ਕੋਈ ਮਹਿਕਮੇ ਵਿੱਚ ਨੇ ਉਹਨੇ ਸਿਫਾਰਿਸ਼ ਵਗੈਰਾ ਕੀਤੀ, ਨਿਜ਼ਾਮ ਚੱਲ ਗਿਆ। ਹੁਣ ਸਿੱਧੇ ਅੰਦਰ, ਬਹੁਤ ਬੁਸੀ ਯਾਰ ਏਅਰਪੋਰਟ ਹੈ ਮਲਤਾਨ ਵਾਲਾ, ਕੋਈ ਚੀਜ਼ ਨਹੀਂ ਦੇ ਮੁਤਾਬਕ। ਅਸੀਂ ਪਿੰਡ ਵਾਲੇ ਹਾਂ, ਹੈ ਕਿਆ ਬਾਤ ਹੈ, ਸਭ ਬੁਕਲਾਂ ਚੁਕਲਾਂ ਨੇ ਆਵਾਮ ਜਿਹੜੀ ਅੱਧੇ ਦੇ ਕੱਪੜਾ ਹੀ ਫਿਰਦੀ, ਅਸੀਂ ਮਸਲਾ ਮਾਰ ਕੇ ਜਿਵੇਂ ਨਵੇਂ ਨਵੇਂ ਪਹਿਲੀ ਵਾਰੀ ਲਾਹੌਰ ਆਏ ਹੁੰਦੇ। ਬੜਾ ਮਾਹੌਲ ਯਾਰ, ਬੜਾ ਰਸ਼ ਹੈ ਇੱਥੇ। ਮੈਂ ਫਜ਼ਾਇਲ, ਤੇਰਾ ਹੁਣ ਫਿਰ ਆਖਰੀ ਫੈਸਲਾ, ਜਾਣਾ ਹੀ ਜਾਣਾ ਤੂੰ, ਅੱਲਾ ਖਿਆਲ ਕਰੇ। ਜੀ ਬੜਾ VIP, ਮੈਂ ਤਾਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਲਾਹੌਰ ਏਅਰਪੋਰਟ 'ਤੇ ਆਇਆ, ਕਰਾਚੀ ਵਾਲਾ ਵੇਖਿਆ ਮੁਲਤਾਨ ਵਾਲਾ, ਲੇਕਿਨ ਇਹ ਪਹਿਲੀ ਦਫਾ ਵੇਖਦੇ। ਤੁਹਾਨੂੰ ਥੋੜਾ ਥੋੜਾ ਸ਼ਾਰਟ ਹਵਾ ਏਅਰਪੋਰਟ ਦਾ, ਉਤਲੀ ਜਿਹੜੀ ਅਸੀਂ ਦੂਸਰੀ ਬਿਲਡਿੰਗ ਤੇ ਖੜੇ ਆ, ਇਸ ਤੋਂ ਥੱਲੇ ਉੱਤੇ ਵਾਲੀ ਜਿਹੜੀ ਜਾਣ, ਤੁਹਾਨੂੰ ਵੀ ਵਿਜ਼ਿਟ ਕਰਾਨੇ ਉੱਤੇ, ਮਤਲਬ ਬਾਰੋ ਬਾਰ ਮਾਹੌਲ ਚੈੱਕ ਕਰਾਨੇ, ਅੰਦਰ ਰਸ਼ ਬਹੁਤ ਜ਼ਿਆਦਾ ਯਾਰ, ਲੇਡੀਜ਼ ਦੀਆਂ ਪਿਕਚਰਾਂ ਬਹੁਤ ਜ਼ਿਆਦਾ ਹੁੰਦੀਆਂ, ਇਸ ਵਜ੍ਹਾ ਤੋਂ ਸਾਰੇ ਇੱਧਰ ਖੜੇ ਆ। ਸਾਡਾ ਟਾਈਮ ਜਿਹੜਾ ਨਾ ਉਹ ਲੇਟ ਹੈ, ਤਕਰੀਬਨ ਟਾਈਮ ਅਜੇ ਸਾਡਾ ਹੈਗਾ ਵੇ, ਇਸ ਵਜ੍ਹਾ ਸਾਡੇ ਕੋਲ ਟਾਈਮ ਹੋ ਗਿਆ ਵੇ 12 ਦਾ, ਅਤੇ ਤਕਰੀਬਨ ਜਿਹੜਾ ਨਾ 1 ਵਜੇ ਤਕਰੀਬਨ ਮੇਰਾ ਖਿਆਲ ਆਉਂਦਾ ਵੀ ਅੰਦਰ ਇੰਟਰੀ ਹੋਏਗੀ, ਅਤੇ ਤਾਂ ਨਾ ਟਾਈਮ 12 ਦਾ ਸੀ, ਲੇਕਿਨ ਅਜੇ ਨਾ 12 ਦੀ ਕੋਈ ਇੰਟਰੀ ਨਹੀਂ ਹੋਈ ਹੈ। ਬੰਦ ਦੇ ਸਕਰੀਨ ਚੱਲਦੀ ਨਜ਼ਰ ਸਾਨੂੰ ਆ ਰਹੀ ਸਾਹਮਣੇ, ਇੱਥੋਂ ਤੁਹਾਨੂੰ ਵੀ ਆਉਂਦੀ ਹੋਣੀ, ਮੈਂ ਥੋੜ੍ਹਾ ਜ਼ੂਮ ਕਰਨਾ, ਲੇਕਿਨ ਉੱਥੇ ਲੇਡੀਜ਼ ਵਿੱਚ ਨਾ ਬਹੁਤ ਜ਼ਿਆਦਾ ਰਸ਼ ਹੈ। ਇਹ ਸਾਹਮਣੇ ਸਾਰਾ ਕੁਛ ਆ ਰਿਹਾ, ਲੇਕਿਨ ਇੱਥੋਂ ਵਾਜ਼ਿਆ ਨਹੀਂ ਨਜ਼ਰ ਆਏਗਾ, ਉੱਥੋਂ ਆਏਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਤਲੇ ਫਲੋਰ ਤੋਂ ਸ਼ੁਰੂ ਕਰਨਾ, ਸਾਹਮਣੇ ਸਾਹਮਣੇ ਜਿਹੜਾ ਨਾ ਇਹਦਾ ਸਾਹਮਣੇ ਵਾਲਾ ਜਿਹੜਾ ਹੈਗਾ ਨਾ ਸਟੇਟਸ, ਇਹਦਾ ਉਤਲਾ ਉੱਤਰ ਲਿਖਿਆ ਹੋਇਆ ਰਾਮਾ ਕਵਾਲ ਇੰਟਰਨੈਸ਼ਨਲ ਏਅਰਪੋਰਟ, ਬਹੁਤ ਵਸੀ ਹੈ। ਲੇਕਿਨ ਯਾਰ ਮੈਂ ਤਾਂ ਕਰਾਚੀ ਦਾ ਵਿਜ਼ਿਟ ਕੀਤਾ ਸੀ, ਲੇਕਿਨ ਮੈਨੂੰ ਤਾਂ ਕਰਾਚੀ ਤੋਂ ਵੀ, ਲੇਕਿਨ ਨਾਈਟ ਟਾਈਮ ਹੈ ਜ਼ਿਆਦਾ ਜਿਹੜਾ ਨਾ ਮਤਲਬ ਨਜ਼ਰ ਆ ਰਿਹਾ ਵੇ। ਅੱਗੋਂ ਪਤਾ ਨਹੀਂ ਹੁਣ ਤੁਹਾਨੂੰ ਕੀ ਸੂਰਤ ਹਾਲ ਪਸੰਦ ਆ ਰਹੀ ਹੈ ਕਿ ਨਹੀਂ ਆ ਰਹੀ। ਅਸੀਂ ਦੂਸਰੇ ਫਲੋਰ 'ਤੇ ਹਾਂ ਬਿਲਕੁਲ, ਇਹ ਸਾਡਾ ਚਾਚੂ ਜਾਨ ਹੈ, ਉਹ ਮਾਮੂ ਦਾ ਬੇਟਾ, ਇਸ ਮਾਮੂ ਨੇ ਜਾਣਾ ਮੈਂ, ਇਹ ਵੀ ਮਾਮੂ ਦਾ ਬੇਟਾ, ਇਹ ਵੀ ਮਾਮੂ ਦਾ ਬੇਟਾ, ਇਹ ਸਾਰੀ ਦੁਨੀਆ ਇਸੇ ਚੱਕਰ ਦੇ ਵਿੱਚ ਹੀ ਹੈ, ਕੋਈ ਆ ਰਹੀ ਹੈ ਕੋਈ ਜਾ ਰਹੀ ਹੈ। ਥੱਲੇ ਵਾਲੇ ਫਲੋਰ ਦਾ ਤੁਹਾਨੂੰ ਥੋੜ੍ਹਾ ਜਿਹਾ ਵਿਜ਼ਿਟ ਕਰਾਵਾਂ, ਥੱਲੇ ਕੀ ਚੀਜ਼ ਹੈ, ਥੱਲੇ ਤਾਂ ਚੈੱਕ ਕਰੋ, ਮਾਸ਼ਾਅੱਲਾ ਬੜੀ ਖੁੱਲ੍ਹੀ ਯਾਰ ਸਿਸਟਮ ਹੈ, ਬਹੁਤ ਬੜਾ ਜਿਹੜਾ ਨਾ ਚੈੱਕ ਕਰੋ, ਬਰਾਂਦੇ ਵਗੈਰਾ ਬਣੇ ਹੋਏ ਨੇ, ਜਿਤਨੀ ਲਾਈਟਿੰਗ ਦੂਰ ਦੂਰ ਤੱਕ ਤੁਹਾਨੂੰ ਦੱਸਦੀ ਪਈ ਨਾ, ਸਭ ਏਅਰਪੋਰਟ ਦੀ ਲਾਈਟਿੰਗ ਹੈ। ਦੱਸਿਆ ਜੀ ਤੁਹਾਨੂੰ ਹੋਰ ਕਿਸ ਤਰ੍ਹਾਂ ਲੱਗਿਆ, ਮੇਰੇ ਜ਼ਿਆਦਾ ਵੀਵਰ ਤਾਂ ਇੱਥੇ ਪਹਿਲਾਂ ਆਏ ਹੋਣੇ ਨੇ, ਕੰਮ ਮੇਰੇ ਵਰਗੇ ਜਿਹੜੇ ਨੇ ਪਹਿਲੀ ਪਹਿਲੀ ਵਾਰੀ ਆਏ ਹੋਣੇ ਨੇ।
इलामा इकबाल एयरपोर्ट लाहौर, हम एयरपोर्ट पे आए हुए हैं। ये लाहौर में वाहद एयरपोर्ट न्यू है, जो बहुत ही बड़ा जद्दा की तरफ पर बनाया गया है। सामने फ्लाइटें खड़ी हैं, यानी एक लग गया बड़ा जहाज़, एक सामने खड़ा होया वे, एक इधर आके तो बिल्डिंग के नाल लग गया वे सवारियां लैन वास्ते। अगर दिन होंदा ना फिर बड़ा मज़ा सी यार, असल च है रात की फ्लाइट इस वजह तो ना इतना मज़ा नहीं आया है, लेकिन अल्लाह बेहतर करेगा। सामने जहाज़ खड़ा वे, और भी कोई आँदी ना फ्लाइट फिर तुम बिल्कुल क्लियर खाना, सारी लाइटेंगे ना रात टाइम नाइट टाइम में, इधर निकले समय चलो खाने तुम। गई फ्लैट, लेकिन वीडियो नहीं बन सकी है। हम एक फ्लैट आई है, थोड़ी जूम करके तुम दिखाने हैं, बिल्कुल आ रही है अगे इस जहाज की पिछली साइड पे, और लाइट सामने जो आ रही है वो जा सामने आ रही सामने चेक करो हूँ साफ क्लियर नजर आ रही है। इन्हें तो ना सवेरे सौंग लावगा, सौंग तुर गए यार हफ्ता वाले याद है नहीं देखे जी ना लाव तो गल कर सवेरे ए नैट तो चढ़िया हो बैग तो आता नहीं पिया तेरा चल हूँ इवें सारी वीडियो आवे तोड़ तक जाने तक भावे कि मर्जी लंबी जो मैं आपको सैट कर ला दानी मिल ला तो मैं तेरी वीडियो बनाना तो फिर अगर तेन मोबाइल दे देंगे चल दानी ने मिल ला तो चलिए फिर बस अलविदा करते पे हूँ आखिरी टाइम है हूँ इसके बाद फिर उन्हें गांव जाएगा चल ए पकड़ तो मैं वो तो खोने चेकिंग करा के अगे निकल जाएगा जूम कर लो बस चेकिंग हो गई हूँ असि वापसी अपने रवाना गड्डी को लेते गड्डी लाभने सीधे चलते हैं घर से इतने करने आई दी वीडियो उम्मीद करने तुम आई दी कल की सारी वीडियो पसंद आई होगी अगर पसंद आई साढ़े चैनल को सब्सक्राइब करा जे लाइक करा जे अच्छे अच्छे कमेंट करा जे इंशाल्लाह मिलेंगे कल नई वीडियो अल्लाह हाफिज़ बाय।